ਹਾਂਜੀ ਭਾਜੀ ਨੀਵੇਂ ਹੁੰਦੇ ਨਾ ਤਾਂ ਮੈਨੂੰ ਜ਼ਿਆਦਾ ਉਹ ਈਜ਼ੀ ਰਹਿਣਾ ਸੀ। ਮੈਂ ਵਾਹ ਥੱਲੇ ਹੀ ਕਰਨੀ ਸੁਭਾ ਭਾਬੀ ਕੌਣ ਬੰਦ ਕਰਦੇ ਹੋ ਜੋ ਫਲੈਟ ਵਾਲੀ ਅਜੇ ਤਾਂ ਇੱਕ ਲਿਖੀ ਵੀ ਇੱਕ ਲਿਖੀ ਪੱਕੀ ਲੱਗਦੀ ਤਾਂ ਪੱਕੀ ਨਹੀਂ ਹੈ ਆਈ ਜੇ ਐਂਡ ਦੀ ਸੀ ਉਹ ਜਿਹੜਾ ਜਿਹੜਾ ਹੈ ਪਰ ਨਾ ਪਰ ਹਾਂ ਪਰ ਯਾ ਨਹੀਂ ਅਜੇ ਲਿਖਾ ਨਜ਼ਰ ਆ ਨਹੀਂ ਆ ਪਈ ਨੇ ਜੋ ਹੀ ਸਹਿਰ ਚ ਹਰਸ਼ ਹੋਇਆ ਨਾ ਫੌਰਨ ਵਹਾਓ ਉਹ ਖੁਸ਼ਕੀ ਨੀ ਜਿਹੜੀ ਸਿੱਕਾ ਟਾਈਪ ਹੁੰਦਾ ਕਦੀ ਕਦੀ ਸਾੜੀ ਆਈ ਸੋਚ ਹੁੰਦੀ ਸਾਨੂੰ ਇਸ ਵਿੱਚ ਜੋ ਲਾਸਟ ਟਾਈਮ ਆਏ ਸੁਭਾ ਜੀ ਉਦੋਂ ਬੜੀ ਜ਼ਿਆਦਾ ਜੂਨ ਸੀ ਸਿਰ ਭਰਿਆ ਸਾਰਾ ਉਹ ਮੈਨੂੰ ਪਤਾ ਨਹੀਂ ਸੱਚ ਮੈਂ ਤਾਂ ਵੀ ਇਹਨਾਂ ਦੀ ਭੁਲੇ ਖਾਈ ਕਿ ਸ਼ਾਇਦ ਮੈਂ ਤੁਸੀਂ ਅਜੇ ਹਰਸ਼ ਕਰਦੇ ਸਾਂ ਨਾ ਫਿਰ ਮੈਂ ਪਸੀਨੇ ਨਾਲ ਭਰਿਆ ਹੁੰਦਾ ਨਾ ਆਹੋ ਔਰ ਇਹ ਉਹੀ ਨੇ ਜਿਵੇਂ ਪਸੀਨੇ ਵਾਲੀਆਂ ਨਹੀਂ ਹੁੰਦੀਆਂ ਮੈਂ ਤਾਂ ਹਰ ਵੇਲੇ ਕੁਝ ਜੀਵਨ ਔਰਤਾਂ ਦਾ ਕੰਮ ਕੀ ਕਿਚਨ 'ਚ ਅਤੇ ਗਰਮੀਆਂ 'ਚ ਜਾਣਾ ਜਾਣਾ ਮੇਰੇ ਬੰਦੇ ਨੂੰ ਬੜਾ ਗਰਮੀ ਨਹੀਂ ਜੇ ਬਾਜੀ ਕਿਸੇ ਨੂੰ ਨਜ਼ਰ ਆਉਂਦੀਆਂ ਹੈ ਮੈਨੂੰ ਇੰਨੀ ਹਾਰਸ਼ ਹੁੰਦੀ ਸਾਰਿਆਂ ਨੇ ਚਿੱਟੇ ਵਾਲ ਕੱਚੀਆਂ ਲੀਖਾਂ ਨੇ ਤੇ ਮੈਂ ਕਹਿੰਦੀ ਕੱਚੀਆਂ ਲੀਖਾਂ ਤੋਂ ਵੀ ਤੇ ਨਹੀਂ ਨਾ ਇੱਥੇ ਤਾਂ ਕੁਛ ਕੀ ਹੈ ਜਿਵੇਂ ਸਿੱਕਰ ਟਾਈਪ ਨਹੀਂ ਹੁੰਦਾ ਸਿੱਕਰ ਜਨ ਜੰਮਿਆ ਹੁੰਦਾ ਆਹੋ ਤੇ ਫਿਰ ਤੁਹਾਨੂੰ ਨਹੀਂ ਸੂਟ ਕੀਤਾ ਇਹ ਸਾਰੀ ਹੋਈ ਇਸ ਜਗ੍ਹਾ ਤੋਂ ਕਈ ਦਫ਼ਾ ਇੰਝ ਹੁੰਦਾ ਬਾਜੀ ਸ਼ੈਂਪੂ ਦੇ ਨਾਲ ਵੀ ਜੁਆਂ ਪਾਈ ਜਾਂਦੀਆਂ ਨੇ ਪਤਾ ਜਿਸ 'ਚ ਕੈਮੀਕਲ ਵਗੈਰਾ ਜ਼ਿਆਦਾ ਹੋਏ ਨਾ
ਜ਼ਹਿਨੀ ਦੀਆਂ ਕੌਣ ਕੱਢਦਾ ਫਿਰ? ਜ਼ਹਿਨੀ ਦੇ ਸੱਚਾ ਹੁੰਦੇ ਪੈਂਦੀ ਨਹੀਂ ਜੇ ਭਾਵੇਂ ਦੰਬੇ ਵਾਲ ਮੁੱਕਦੀ ਨਹੀਂ, ਹਾਂ ਮੁੱਕਦੀਆਂ ਨਨਾਣਾ ਵੇਖ ਲੈਂਦੀਆਂ ਨਾ ਨੇਕੀ ਸੀ ਛੋਟੀ ਜਿਹੀ ਇਹ ਜਦੋਂ ਗਈ ਸੀ ਉਦੋਂ ਸੱਚ ਪਈਆਂ ਤੇ ਜਾਜ਼ਬ ਨੇ ਕੱਢੀਆਂ ਹਨ ਹੈ ਵਾਕਈ ਐਡੀਆਂ ਸੋਹਣੀਆਂ ਪੋਨੀਆਂ ਕਰਕੇ ਗੁੱਟ ਕਰਦਾ ਆਪਣੀ ਮਾਂ ਦੀ ਵੀ ਹਾਂ ਭੈਣ ਦੀ ਵੀ ਇੰਝ ਤੇ ਕਸਮ ਪਿਛਲੀ ਵਾਰ ਵੀ ਆਏ ਸੀ ਤੇ ਆਉਂਦੇ ਹਨ ਇੰਝ ਹੀ ਕਰਦਾ ਮੀਸ ਦਾ ਲੱਗਦਾ ਹੈ ਇੰਝ ਬੜਾ ਚੰਗਾ ਬੰਦਾ ਜਿਹੜਾ ਮਾਂ ਪਿਓ ਦੀ ਧੀ ਇੱਜ਼ਤ ਕਰੇ ਉਦੋਂ ਬਾਅਦ ਕੋਈ ਚੰਗਾ ਹੁੰਦਾ ਨਹੀਂ ਹੈ ਜਿਹੜੀਆਂ ਪੋਨੀਆਂ ਸੋਹਣੀਆਂ ਦੇ ਮਾਮਲੇ 'ਚ ਹਰ ਕੰਮ ਹੀ ਆਪਦਾ ਛੋਟਾ ਜਿਹਾ ਨਹੀਂ ਨਾ ਤਾਂ ਹੋਇਆ ਸੀ ਤੇ ਬੰਦਾ ਮੇਰੇ ਵਗੈਰਾ ਹੀ ਉਹਦਾ ਬੰਦਾ ਲਾਪਰਵਾਹ ਜਾਂ ਕਰਨਾ ਤਾਂ ਕੋਈ ਨਹੀਂ ਘਰ ਲੱਗ ਗਿਆ ਸਾਰੀਆਂ ਮੰਜੀਆਂ ਇਕੱਠੀਆਂ ਕਰਕੇ ਨਾ ਅੱਲਾ ਦੀ ਕਸਮ ਤੇ ਡੰਡਾ ਕੇ ਲਿਆ ਕੇ ਤੇ ਮਾਂ ਨਾਲ ਰਲ ਕੇ ਤੈਨੂੰ ਆਉਂਦਾ ਸੀ ਅੱਛਾ ਇੰਨਾ ਚੰਗਾ ਵਾਢੀਆਂ ਕਰਕੇ ਤੇ ਕਣਕ ਕੱਟੀ ਦਿੱਤੀ ਹੈ ਪਿਓ ਭਿਆਨ ਗਿਆ ਤੇ ਬੜੀ ਉੱਥੇ ਛੱਡ ਕਿਸੇ ਦਾ ਸਾਈਕਲ ਲੈ ਕੇ ਗਲਾ ਸਾਈਕਲ ਕਿਤੇ ਛੱਡ ਆਇਆ ਬੋਰੀ ਤੋਂ ਆਟੇ ਦੀ ਉੱਥੇ ਛੱਡ ਆਇਆ ਸਾਈਕਲ ਤੇ ਉਹ ਸਨਾ ਦੀ ਜਲਦੀ ਘਰ ਛੜੀ ਸੀ ਹੈ ਸਨਾ ਦੀ ਜਲਦੀ ਘਰ ਛੜੀ ਸੀ ਸ਼ਾਦੀ ਹਾਂ ਮੇਰੀ ਆਸਾਂ ਨੂੰ ਬਦਲ ਲੈ ਲੈ ਸਾਈਕਲ ਕਮਾ ਕੇ ਨਾ ਵਾਢੀਆਂ ਕਰਦੇ ਤੇ ਸਾਈਕਲ ਦੇ ਪੈਸੇ ਲਾਏ ਉਹਨਾਂ ਨੇ ਭਲੇ ਮਾਨ ਸਾਹਿਬ ਅੱਛਾ ਹਾਂ ਬੜਾ ਮਾਂ ਪਿਓ ਦੀ ਇੱਜ਼ਤ ਕਰਦਾ ਅੱਲਾ ਇਹ ਜਿਹਾ ਨਹੀਂ ਉਹਦੀ ਤਰੱਕੀ ਦਿੰਦਾ ਆਮ ਚਲੋ ਜਿਹੜਾ ਨਹੀਂ ਕਰਦਾ ਅੱਲਾ ਉਹਨਾਂ ਨੂੰ ਵੀ ਦੇ ਦੇ ਭਾਈ ਆਮ ਆਮ ਮੈਂ ਉਹਦੇ ਪਤਾ ਨਹੀਂ ਕੀ ਕਰਦੀ ਹੈ ਵੀ ਕਿਚਨ 'ਚ ਫਿਰ ਕਿਚਨ ਦੂਸਰੇ ਵਾਸ਼ਰੂਮ ਚ ਅੱਜ ਜੁਮੇ ਰਾਤ ਇਸ ਜਗ੍ਹਾ ਤੋਂ ਤਾਂ ਬਿਲਕੁਲ ਭਿੱਜਾ ਹੈ ਸਿਰ ਸੀਨੇ ਨਾ ਮੈਂ ਤਾਂ ਆਖਣੀ ਹਰ ਵੇਲੇ ਭਿੱਜਾ ਰਹਿੰਦਾ ਤਾਂ ਆਪਦੀ ਜਵਾਨੀ ਨੂੰ ਤੱਕ ਕਦੀ ਇਹ ਆਵੇ ਜੇ ਕੁੜੀਆਂ ਗਾਵਾਂ ਤਾਂ ਨਾ ਹੋਏ ਨਹੀਂ ਤੇ ਅਕਸਰ ਕੁਛ ਨਾ ਕੁਛ ਨਿਕਲ ਗਿਆ ਤੇ ਕਦੀ ਕਿਸੇ ਨੇ ਗਰਮੀਆਂ 'ਚ ਤਾਂ ਭਰਿਆ ਸੀ ਫਿਰ ਬਰੀਕ ਨਹੀਂ ਫੇਰ ਕਿਵੇਂ ਮਕਾਇਆ ਤਰਲੇ ਮਾਰ ਕੇ ਤੇ ਝੂਠੇ ਗੋਭੀ ਦੇ ਹੱਥ ਵੀ ਸਹਿਣ ਕਰਕੇ ਦਵਾ ਬਣਾ ਕੇ ਲਾਸਣਾ ਮਾਗਲੇ ਨੂੰ ਬਣਾ ਕੇ ਕਪੜੇ ਦੇ ਭਰਾ ਡਰਦੇ ਹੋਣੇ ਨੇ ਨਾ ਬਾਜੀ ਨਹੀਂ ਭਰਾ ਡਰਦੇ ਨਹੀਂ ਇਹ ਉਹਦੇ ਭਰਾ ਸਾਥ ਨਹੀਂ ਹੋਣੇ ਦਿੰਦੇ ਉਹਨੂੰ ਛੱਡਣ ਨਹੀਂ ਹੁੰਦੇ ਚਾਚੇ ਦੀ ਧੀ ਸਜੇ ਧੀ ਹਾਂ ਦੁਸ਼ਮਣ ਦੋ ਹਜ਼ਾਰ ਥੋੜ੍ਹੀ ਨਾ ਧੀ ਭੈਣ ਹੀ ਹੋਈ ਨਾ ਚਾਚੇ ਦੀ ਧੀ ਕੀ ਹੁੰਦੀ ਭੈਣ ਨਹੀਂ ਹੁੰਦੀ ਤੇ ਉਹ ਜਿਹੜੀ ਸਲਮਾ ਬਾਜੀ ਨੇ ਦਸ ਬਾਜੀ ਕੋਲ ਹੈ 5-6 ਲੱਖ ਰੁਪਏ ਕਢਾ ਕੇ ਹੁਣ ਗੁਜ਼ਰਾਂ ਨੂੰ ਕੰਮ ਸ਼ੁਰੂ ਕਰ ਦਿੱਤੇ ਨੇ ਹੱਥਾਂ ਤੇ ਕੌਣ ਹੁਣ ਚੱਕ ਕੇ ਉਹਨਾਂ ਨੂੰ ਮਾਰ ਕੇ ਬੱਚਿਆਂ ਨੂੰ ਗੁਜ਼ਰਾਂ ਆਪ ਹੀ ਕਹਿੰਦੇ ਉਹ ਹਵਾਸ 'ਚ ਨਹੀਂ ਹੈ ਬੱਚੇ ਸਾਹਮਣੇ ਹਾਂ ਹੁਣ ਤੋ ਮੁੰਡਾ ਜਿਹੜਾ ਮੈਨੂੰ ਸਮਝਦਾਰ ਹੀ ਲੱਗਾ ਨਾਲੇ ਉਹਨੇ ਆਪਣੇ ਹੱਥ 'ਚ ਹੁਣ ਖਰਚਾ ਲਿਆ ਨਹੀਂ ਪੈਸੇ ਕਮਾ ਛੱਡ ਦਿੱਤੇ
ਕਿਤੇ ਮਰਜ਼ੀ ਰਾਤ ਚੜ੍ਹਦੀ ਤੇ ਪੇਕਿਆਂ 'ਚ ਚੁੱਕ ਕੇ ਕੋਈ ਲੈ ਜਾਂਦੇ, ਦੋ ਤਰ੍ਹਾਂ ਵੀ ਪੈਸੇ ਚੁੱਕੇ ਲੈਂਦੇ, ਮੋਬਾਇਲ ਚੁੱਕ ਲੈਂਦੇ ਨੇ, ਕਦੇ ਕੁਛ ਤਾਂ ਕੋਈ ਇਸ ਤਰ੍ਹਾਂ ਬੜਾ ਕੰਮ ਉਹਨਾਂ ਨੇ ਮਾਂ ਭੈਣ ਤੁਹਾਡੀ ਪਾਗਲ ਬੱਚੇ ਹੀ ਖੜਦਾ ਹੁਣ ਕੁੜੀ ਦਾ ਤੇ ਸ਼ਾਦੀ ਮੰਗਣੀ ਕਰ ਛੱਡੀ ਆ ਦੁੱਲੇ ਨੇ ਤੇ ਜੁਰਾ ਸਿਰਾਂ ਦੀ ਦਿੱਤੀ ਉਹ ਵੀ ਗੁਜਰਾ ਲੈਂਦੇ ਨਿਕਾਹ ਨਾ ਲੈ ਉਹਨਾਂ ਦੀ ਬੇਟੀ ਮੈਨੂੰ ਹਰਿਆਰ ਲੱਗਦੀ ਜੇ ਭਲਾ ਕੀ ਹਰਿਆਰ ਆ ਜਿਹੜੀ ਤੁਹਾਡੀ ਦੇਵਨਾਨੀ ਦੀ ਬੇਟੀ ਏ ਕੀ ਨਾਂ ਹੈ ਉਹਦਾ ਅਰੀਸ਼ਾ ਵਰਗੀ ਮੈਨੂੰ ਬੜੀ ਮੁਸ਼ਾਬਤ ਵਾਲੀ ਲੱਗਦੀ ਉਹ ਵੀ ਬੜੀ ਪਿਆਰੀ ਹੈ ਮਾਸਲ ਜਿਹੜੀ ਮੋਟਰ ਲਾ ਕੇ ਚਿੱਟਾ ਸਟੈਪ ਕਰ ਲੈ ਬਿਨਾਂ ਚੰਦ ਤਾਂ ਹੀ ਹੈ ਸੂਰਜ ਨੇ ਸਾਲ ਚੱਲ ਗਿਆ ਭਾਈ ਕੁੜੀ ਹੈ ਕੁੜੀ ਹਾਂਜੀ ਆਮ ਨਾਲ ਮੈਂ ਚ ਰੋਟੀ ਬਣਾਉਂਦੀ ਜਿਹੜੀ ਟਿਕ ਟਿਕ ਦੀ ਆਵਾਜ਼ ਆਉਂਦੀ ਪਈ ਆ ਹਾਂਜੀ ਥੈਂਕ ਯੂ ਉੱਪਰ ਪਰਸੇ ਕਰ ਲਓ ਰੋਸ਼ਨੀ ਦੀ ਤਰਫ ਕਰੂੰ ਸਰ ਪਹਿਲਾਂ ਨਿਕਲ ਆਈ ਆ ਜਣਾ ਅਜੇ ਤੁਸੀਂ ਨਾ ਤੇਲ ਨਹੀਂ ਲਵਾਉਣਾ ਤੁਸੀਂ ਪਹਿਲਾਂ ਕਿਦੋਂ ਤੇਲ ਲਵਾਉਣਾ ਅਗਰ ਗਿੱਲੇ ਵਾਲਾਂ 'ਚ ਲਵਾਓਗੇ ਨਾ ਤਾਂ ਇਹਨਾਂ ਨੇ ਹੋਰ ਪੈਦਾ ਹੋ ਜਾਣਾ ਜਦੋਂ ਤੁਹਾਡੇ ਵਾਲ ਬਿਲਕੁਲ ਡਰਾਈ ਹੋ ਜਾਂਦੇ ਨੇ ਨਾ ਰਾਤ ਨੂੰ ਏਸੀ ਵਿੱਚ ਰਵੋ ਨਾ ਰਾਤ ਨੂੰ ਸੋਨਾ ਦੇ ਉੱਤੇ ਹੀ ਜਣਾ ਜੁੜਨੇ ਕੀ ਆਪ ਸਰ ਨਹੀਂ ਨਹੀਂ ਸਰ ਨਹੀਂ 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 ਜੁੜਿਆ ਨਹੀਂ ਹੈ ਲੇਕਿਨ ਨਾ ਸਮੈਲ ਉਹ ਜਿਵੇਂ ਸਿੱਲਾ ਸਿੱਲਾ ਸਿਰ ਨਹੀਂ ਹੁੰਦਾ ਉਂਝ ਦੀ ਸਮੈਲ ਖੋਲੇ ਹੁਣ ਖੋਲੇ ਹਾਂ ਤੇ ਖੋਲ ਲੈਣਾ ਸੁੱਕੇ ਨਹੀਂ ਤੇ ਗਿੱਲੇ ਸਿਰ ਉਸ ਨੂੰ ਬੜਾ ਸ਼ੌਕ ਹੁੰਦਾ ਲੰਬੇ ਵਾਲਾ ਤੇ ਹੁਣ ਇਹ ਨਹੀਂ ਵੇਖੀ ਲੰਬੇ ਮੈਨੂੰ ਨਹੀਂ ਨਜ਼ਰ ਆਇਆ ਉਹਦੇ ਤੇ ਤਾੜਾ ਬਰੀਕ ਧਾਕੜਾ ਬੜਾ ਭਰੇ ਆ ਹੀ ਆਖਿਆ ਸਰ ਜਾ ਕੇ ਕੰਨੀਆਂ ਫਿਰ ਫਿਰ ਮੁਕਾਈਆਂ ਮੁਕੀਆਂ ਤੇ ਨਹੀਂ ਹੋਣਾ ਉਹ ਤੁਸੀਂ ਅੱਗੋਂ ਫਿਰ ਫਾਤਮਾ ਵੱਲ ਚਲੇ ਗਏ ਸੋਨਾ ਉਹਨਾਂ ਦੇ ਵੀ ਭਰੇ ਸੀ ਉਹਨਾਂ ਦੇ ਵੀ ਹੈ ਨੇ ਇੱਕ ਦੂਸਰੇ ਦੇ ਬਹਿ ਕੇ ਵੇਖਦੇ ਐ ਤਾਂ ਜ਼ਰੂਰੀ ਇੰਨੀ ਸ਼ਰਮਿੰਦਗੀ ਫੀਲ ਹੁੰਦੀ ਜਿਹੜਾ ਕੰਮ ਹੁੰਦਾ ਹੋਵੇ ਜਿਹੜਾ ਜਾਣੋ ਆਪ ਨੂੰ ਜਾਣੋ ਮਾਈ ਬਾਪ ਨੂੰ ਇਹ ਉਹ ਸਾਫ ਹੁੰਦਾ ਉਹ ਇੰਨੀਆਂ ਸਿਫਤਾਂ ਕਰਦੀ ਸੀ ਆਂਦੀ ਸੀ ਬਾਜੀ ਮੈਂ ਤਾਂ 500 ਰੁਪਿਆ ਬਾਜੀ ਤੇ ਇਹ ਏਡੀ ਚੰਗੀ ਮਹਿਮਾਨ ਆਈ ਆ ਦੁਕਾਨ ਆਫਿਸ ਬਰਤਨ ਧੋਣਾ ਮੈਨੂੰ 5-6 ਹਜ਼ਾਰ ਰੁਪਇਆ ਹੋ ਜਾਏ ਤੇ ਮੇਰੇ ਤੇ ਸਾਰੇ ਦੁੱਖ ਘੱਟ ਕਰਦੇ ਨੇ ਉਹਦੀਆਂ ਨਾ 5-6 ਭੈਣਾਂ ਤੇ ਭਰਾ ਧੋਣੇ ਫਿਰ ਅੱਗੋਂ ਵੀ 2-3 ਬੱਚੇ ਹੋਏ ਨੇ ਤੇ ਬੰਦਾ ਵੀ ਨੀ ਕਮਾਉਣ ਜੋਗਾ ਦੁੱਖਾਂ ਦੀ ਮਾਰੀ ਤੇ ਹੈ ਉਹ ਸਾਰੇ ਖਰਚੇ ਭੈਣਾਂ ਵੀ ਆਪੀ ਗਈਆਂ ਤੇ ਫਿਰ ਇੰਜ ਦੇ ਬੰਦੇ ਦਾ ਤੇ ਸਬਰ ਤਾਂ ਹਾਂ ਤੇ ਉਹ ਤੇ ਫਿਰ ਉੱਥੇ ਜਾਏਗਾ ਨਾ ਜਿੱਥੇ ਉਹਦੀ ਸੋਨੀ ਜਾਏ ਉਹ ਇੰਨੀਆਂ ਨਾ ਤਰੀਫਾਂ ਵੀ ਬੀਤੀਆਂ ਘਰਦੀ ਅਸੀਂ ਬਾਜੀ ਏਡੀ ਅੱਲਾ ਨੇ ਦਿਲ ਚੰਗਾ ਦਿੱਤਾ ਕਿਸੇ ਨੂੰ ਜਿਤਾਉਂਦੀ ਵੀ ਨਹੀਂ ਤੇ ਬਹੁਤ ਅਹਿਸਾਸ ਕਰਦੀ ਭੈਣਾਂ ਦਾ ਜਦੋਂ ਵਿਆਹ ਹੋਇਆ ਬਈ ਇਹਨਾਂ ਦਿੱਤਾ ਤੂੰ ਤਾਂ ਹੋਣਾ ਕੁਛ ਚਾਰ ਫੈਮਲੀਆਂ ਇਸ ਵੇਲੇ ਜਹਾਜ਼ ਤੇ ਉਹਦੇ ਅੱਗੇ ਸਿਰ ਤੇ ਪਾਲਦੀਆਂ
ਜਿਹੜਾ ਚਾਚਾ ਵੀ ਨੇ ਨਾਲ ਉਹ ਵੀ ਕੱਖ ਨਹੀਂ ਦਿੰਦੇ ਅੰਦਰ ਦੇ ਕੇ ਦੇਣਾ ਵੀ ਕੱਖ ਨਹੀਂ ਤੇ ਬੇਗਮ ਦੇ ਫੇਰ ਵੀ ਇਹ ਕੰਮ ਤੋਂ ਨਹੀਂ ਕਰਦੀ ਇਹਦੀ ਮਾਂ ਕਰਦੀ ਵੀ ਫਾਤਮਾ ਨੇ ਕਰਦੀ ਜਾਂ ਕਰਦੀ ਅੱਛਾ ਅੱਜ ਇਹਦੇ ਬੇਟੀਆਂ ਵੀ ਵੱਡੀਆਂ ਵੱਡੀਆਂ ਨੇ ਦੋ ਪਤਰੀਆਂ ਵੀ ਸੁਕਾਰ ਅੱਛਾ ਪਤਰੀਆਂ ਭਰਾ ਦੇ ਚਲਾਕ ਹੋ ਗਈ ਤੇ ਬੱਚੀਆਂ ਇਹਨੂੰ ਦੇ ਖਰਚਾ ਵੀ 40,000 ਰੁਪਇਆ ਦਿੰਦਾ ਤੇ ਆਪੇ ਕੋਲ ਰੱਖ ਦਿੰਦਾ ਅਸੀਂ ਘਰ ਕੱਪੜੇ ਜੁੱਤੀਆਂ ਦੇ ਉਹ ਹੀ ਲੱਗ ਦਿੰਦੇ ਹਾਂ ਤੇ ਉਹ ਜਿਹੜੀ ਦੇਵਰਾਣੀ ਨੇ ਉਹਦੀ ਉਹਦੇ ਕਿੰਨੇ ਬੱਚੇ ਨੇ ਉਹਦੇ ਦੋ ਬੇਟੀਆਂ ਤੇ ਮਤਲਬ ਤਿੰਨ ਬੇਟੇ ਤੇ ਜੋ ਮਰੀ ਗਏ ਸਨ ਉਹ ਨਹੀਂ ਸਨ ਨਾਲ ਗਈਆਂ ਉਹੀ ਤੇ ਲੈ ਕੇ ਇਹਨਾਂ ਨੂੰ ਗਏ ਹੁਣ ਅਸੀਂ ਚਾਚੂ ਨੇ ਸਾਰਾ ਖਰਚਾ ਲਾਇਆ ਘਰ ਹਨ ਦੋ ਤਰ੍ਹਾਂ ਚੱਲਦੇ ਨੇ ਆਪੀਆਂ ਦੇ ਖਰਚਾ ਜਿਹੜਾ ਇਹ ਇਹ ਕਰਦੇ ਨੇ ਨਹੀਂ ਉਹ ਦਿੰਦੇ ਖਰਚਾ ਇਹ ਆਪਣੇ ਕੋਲੋਂ ਲਾਉਂਦੇ ਨੇ ਇਹਦੀ ਗਰੇਟਾਂ ਤੇ ਗਰੇਟ ਫਲ ਲਿਆ ਕੇ ਅੱਗੂ ਮੰਮੀ ਨੂੰ ਖਾਂਦੇ ਨੇ ਤੇ ਖਾਣ ਲਈ ਸਾਰੇ ਬਣਦੇ ਨੇ ਤੰਜ ਕਰਨ ਦੀ ਵੀ ਆਦਤ ਨਹੀਂ ਉਹਦੀ ਸੱਸ ਨੂੰ ਅੱਛਾ ਬਹੁਤ ਅੱਛੀ ਆ ਭਾਈ ਨੇਕ ਸੀਰਤ ਆ ਤੇ ਨਿਹਾਲ ਅੱਲਾ ਭਾਈ ਉਹਨੂੰ ਵੀ ਇਸ ਤਰ੍ਹਾਂ ਦਾ ਸਾਡੇ ਨਾਲ ਵੀ ਜਿਵੇਂ ਸਾਡੇ ਤੋਂ ਮਿਹਰਬਾਨ ਇਸ ਤੋਂ ਵੀ ਅੱਛਾ ਇਨਸਾਨ ਮਿਲਣ ਦੀ ਤੀ ਸਾਡੀ ਇੰਨੀ ਇੱਜ਼ਤ ਕਰਦੀ ਆ ਉਹ ਮਾਂ ਤਾਂ ਡਿਫਰੈਂਟ ਹੈ ਥੋੜ੍ਹੀ ਹਨਾ ਉਹਦੀ ਨੇਚਰ ਸਾਰੇ ਬੱਚੇ ਕੱਬੇ ਨੇ ਧੀਏ ਬਾਹਰ ਰਹਿਣ ਗਿੱਜੇ ਨਾ ਝਿੱਜੇ ਕੇ ਗੱਲ ਕਰਨ ਦੀ ਆਦਤ ਨਹੀਂ ਜਿਹੜੀ ਗੱਲ ਹੈ ਨਾ ਚਾਹ ਨਹੀਂ ਵਿੱਚ ਹੈ ਮੂੰਹ ਤੇ ਕਰਨੀ ਹੈ ਜਿਹੜੀ ਗੱਲ ਕਰਨੀ ਇੱਧਰ ਉੱਧਰ ਕਰਨ ਦੀ ਨਹੀਂ ਆਦਤ ਹੈ ਹਾਂਜੀ ਵੈਸੇ ਕਹਿੰਦੀ ਵੇਖਣ 'ਚ ਜਿਹੜੀ ਅੰਮੀ ਸਖਤ ਲੱਗਦੀ ਹੈ ਨਾ ਵੇਲਾ ਬਸ ਮੂੜ ਹੀ ਇਹ ਆਪਣਾ ਐਟੀਟਿਊਡ ਬਣਦੀ ਹੈ ਲੇਕਿਨ ਆਉਂਦੀ ਅੰਮੀ ਉਹਦੇ ਤੋਂ ਹਰ ਵੇਲੇ ਰਹਿੰਦੀ ਇਹਦੇ ਕੋਲ ਪਹਿਲਾਂ ਕੱਪੜੇ ਉਹਨੇ ਪ੍ਰੈਸ ਕਰਨੇ ਨੇ ਫਾਤਮਾ ਅੱਜ ਆਪਣੇ ਇਹ ਪਹਿਲੀਆਂ ਪੁੱਛ ਲੈਣਾ ਕਿਹੜੇ ਪਾਉਣੇ ਫਿਰ ਇਹਦਾ ਬੈਡ ਬੁੱਡ ਸਾਫ਼ ਵੀ ਉਹੀ ਕਰਦੀ ਸੀ ਅੱਛਾ ਕੱਪੜਾ ਪ੍ਰੈਸ ਕਰਕੇ ਇਹ ਇਹ ਥੋੜ੍ਹੀ ਅੱਛਾਈ ਹੁੰਦੀ ਹੈ ਹਾਂ ਇਹਦੇ ਨੇ ਨਾਨਾ ਨੇ ਇਹ ਕਿ ਨੌਕਰ ਲੱਗੇ ਹਨ ਹਾਂ ਸਹੀ ਹੈ ਨਾ ਬਹੁਤ ਅੱਛੀ ਗਿਆ ਨਾਲੇ ਬਾਜੀ ਅਜੇ ਬਚਪਨਾ ਵੀ ਹੈ ਨਾ 18 ਸਾਲਾਂ ਦੀ ਨਹੀਂ 17.5 ਸਾਲਾਂ ਦੀ ਉਮਰ ਕੀ ਹਾਂ ਉਹੀ ਤੇ ਕਹਿੰਦੀ ਹਾਂ ਬਚਪਨਾ ਨਾ ਨਾਲੇ ਮਾਂ ਪਿਓ ਦਾ ਕੋਲ ਇੰਨੀ ਕੁ ਬੱਚੀ ਲੱਗਦੀ ਹੈ ਹਾਂ ਜੇ ਲੱਗਦੀ ਜੇ ਮੇਰੇ ਉਮਰ ਵੱਡੀ ਹੋ ਰਹੀ ਨਾ ਕਰੇ ਵਾ ਇਹ ਤੇ ਸਾਥ ਤੇ ਉਹ ਬਾਈ ਕੋ ਨਾ ਵਿਆਹ ਕਰਨ ਲਈ ਉਹ ਨਾ ਲੈ ਤਾਂ ਉਹ ਪੜਦੀ ਨਹੀਂ ਨਹੀਂ 12 ਬਾਰ ਕਰ ਲਈ ਨਾ ਸੋ ਲੇਕਿਨ ਨਹੀਂ 11 ਦੀ ਤੇ 12 ਵੀ ਕਰ ਲਈ ਉਸ ਨੇ ਉਹ ਆਂਦੀ ਮੈਂ ਨਹੀਂ ਇੰਨਾ ਪੜਾਈ ਨਹੀਂ ਵਿਆਹ ਚੱਲੀ ਅਲੀ ਹੀ ਅੱਜ ਇਹ ਜੀ ਨਹੀਂ ਕਰਨ ਤੇ ਕਿਹਾ ਤੇ ਕਰੀ ਕਿ ਮੈਂ ਕੰਮ ਇਹ ਹੋ ਲੱਗੇ ਹੁੰਦੜੇ ਨੇ ਨਾ ਬੱਚੇ ਹਾਂ ਚੰਗਾ